ਕਿਹਦਾ ਨੰਬਰ ਤੁਸੀਂ ਸਭ ਤੋਂ ਜ਼ਿਆਦਾ ਡਾਇਲ ਕਰਦੇ ਹੋ? ਮਾਈ ਬੈਸਟ ਫਰੈਂਡ ਪ੍ਰਨੀਤ। ਓਕੇ, ਸ਼ਾਊਟ ਆਊਟ ਮਿਲ ਗਿਆ ਉਹਨੂੰ। ਬਿਲਕੁਲ। ਅਰੇ ਸ਼ੀ ਇਜ਼ ਮਾਈ ਲਵ, ਸ਼ੀ ਇਜ਼ ਦ ਲਵ ਆਫ ਮਾਈ ਲਾਈਫ, ਯੂ ਨੋ। ਸ਼ੀ ਇਜ਼ ਦ ਲਵ ਆਫ ਮਾਈ ਲਾਈਫ। ਓਕੇ, ਸੋ ਆਰ ਯੂ ਲਾਈਕ ਵੈਰੀ ਵੈਰੀ ਗੇਮਿੰਗ ਪਰਸਨ ਔਰ ਵੈਰੀ ਸੈਲਫੀ ਪਰਸਨ? ਐਕਚੁਅਲੀ ਯਾ, ਆਈ ਐਮ ਬੋਥ। ਯਾ, ਐਕਚੁਅਲੀ ਇਟ ਡਿਪੈਂਡਸ ਔਨ ਦ ਮੂਡ। ਮਤਲਬ 500 ਸੈਲਫੀਆਂ ਚੋਂ ਇੱਕ ਅਪਲੋਡ ਕਰੀ ਦੀ ਅੱਧਾ ਦਾ ਕੁਝ? ਤੁਸੀਂ ਇੰਨੇ ਕਿਊਟ ਜਿਹੇ ਤਰੀਕੇ ਨਾਲ ਹਾਂ ਕਿਹਾ ਨਾ, ਤੇ ਮੈਨੂੰ ਗੁੱਸਾ ਵੀ ਨਹੀਂ ਆ ਰਿਹਾ ਕਿ 500 ਸੈਲਫੀਆਂ। ਤੇ ਚਲੋ ਉਹ ਕੋਈ ਗੱਲ ਨਹੀਂ, ਮੈਂ ਖਿੱਚ ਰਹੀ ਹਾਂ, ਮੇਰੇ ਫੋਨ 'ਚ ਵਧੀਆ ਸਟੋਰੇਜ ਹੈ, ਬਾਕੀ ਇੱਕ ਪਾ ਕੇ ਬਾਕੀ ਡਿਲੀਟ ਕਰ ਦਿੱਤੀ ਹੁੰਦੀ ਹੈ। ਆਈ ਹੈਵ ਛੋਟਾ ਕਜ਼ਨ, ਮੇਰਾ ਇੰਨਾ ਕੰਮ ਮਤਲਬ ਢਿੱਡਾ ਜਿਹਾ ਉਹ, ਅਤੇ ਹੀ ਕਲਿਕਸ ਦ ਪਿਕਚਰਸ ਵੈਰੀ ਬਿਊਟੀਫੁਲੀ। ਮਤਲਬ ਅੱਧੀਆਂ ਫੋਟੋਆਂ ਤਾਂ ਮੈਨੂੰ ਲੱਗਦਾ ਉਹਨੇ ਖਿੱਚੀਆਂ ਹੋਈਆਂ ਜਿਹੜੀਆਂ ਮੈਂ ਅਪਲੋਡ ਕੀਤੀਆਂ ਹੋਈਆਂ। ਛੋਟਾ ਜਿਹਾ ਹੈ, ਇੰਨੀਆਂ ਵਧੀਆ ਖਿੱਚਦਾ ਉਹ, ਬਸ ਦੀਦੀ ਬਸ ਔਰ ਨਹੀਂ ਹੁੰਦਾ, ਇੱਦਾਂ ਹਿੰਦੀ ਬੋਲਦਾ ਉਹ, ਦੀਦੀ ਬਸ ਮੈਂ ਔਰ ਨਹੀਂ ਖਿੱਚ ਸਕਦਾ। ਸੋ ਕਿਹਨੂੰ ਇੰਸਪੀਰੇਸ਼ਨ ਮੰਨਦੇ ਹੋ ਤੁਸੀਂ ਇੰਡਸਟਰੀ ਦੇ ਵਿੱਚ? ਮੈਂ ਇੰਸਪੀਰੇਸ਼ਨ ਮੈਂ ਕਿਸੇ ਨੂੰ ਨਹੀਂ ਮੰਨਦੀ, ਕਿਉਂਕਿ ਮੈਨੂੰ ਇੱਦਾਂ ਲੱਗਦਾ ਕਿ ਤੁਸੀਂ ਕਿਸੇ ਇੱਕ ਬੰਦੇ ਤੋਂ ਇੰਸਪਾਇਰ ਨਹੀਂ ਹੋ ਸਕਦੇ। ਮਤਲਬ ਹਰ ਇੱਕ ਤੋਂ ਵਧੀਆ ਵਧੀਆ ਚੀਜ਼ਾਂ ਚੱਕ ਲਓ, ਕਿਸੇ ਇੱਕ ਬੰਦੇ ਤੋਂ ਤੁਸੀਂ ਇੰਸਪਾਇਰ ਨਹੀਂ ਹੋ ਸਕਦੇ। ਹਾਂ, ਐਂਡ ਮੈਂ ਇਸ ਕਰਕੇ ਮੈਂ ਸਾਰਿਆਂ ਤੋਂ ਹੀ, ਮੈਨੂੰ ਸਾਰੇ ਹੀ ਬਹੁਤ ਉਹ ਕਰਦੇ ਆ, ਮੈਂ ਐਡਮਾਇਰ ਕਰਦੀ ਹਾਂ ਸਾਰਿਆਂ ਨੂੰ, ਉਹਨਾਂ 'ਚੋਂ ਜੋ ਜੋ ਵਧੀਆ ਚੀਜ਼ਾਂ ਨੇ ਮੈਂ ਚੱਕ ਲੈਂਦੀ ਹਾਂ। ਨੈਗੇਟਿਵਿਟੀ ਵੀ ਬਹੁਤ ਮਿਲਦੀ ਹੋਣੀ ਨਾ ਲਾਈਫ 'ਚ? ਹਰ ਕਿਸੇ ਦੀ ਲਾਈਫ 'ਚ ਹੁੰਦੀ ਆ ਨੈਗੇਟਿਵਿਟੀ, ਮੈਂ ਇੱਦਾਂ ਨਹੀਂ ਕਹੂੰਗੀ ਕਿ ਮੈਂ ਕੋਈ ਪਤਾ ਨਹੀਂ, ਆਈ ਸਮਾਈਲ ਆਲ ਦਾ ਟਾਈਮ, ਦੈਟ ਇਜ਼ ਵਾਈ ਆਮ ਸੋ ਹੈਪੀ ਗੋ ਲੱਕੀ ਪਰਸਨ, ਆਈ ਡੋਂਟ ਹੈਵ ਐਨੀਥਿੰਗ ਟੂ ਵਰੀ ਅਬਾਊਟ ਜਾਂ ਟੂ ਬੋਦਰ ਅਬਾਊਟ, ਹੈ ਨਾ। ਹਰ ਇੱਕ ਦੀ ਲਾਈਫ 'ਚ ਨੈਗੇਟਿਵਿਟੀ ਹੁੰਦੀ ਹੈ, ਬਟ ਤੁਸੀਂ ਉਹਨੂੰ ਕਿੱਦਾਂ ਫੇਸ ਕਰਨਾ, ਓਵਰਕਮ ਕਰਨਾ, ਉਹ ਤੁਹਾਡੇ 'ਤੇ ਡਿਪੈਂਡ ਕਰਦਾ। ਨੈਗੇਟਿਵਿਟੀ ਨੂੰ ਸੁੱਤੇ ਪਏ ਕੁੱਟ ਦਿੰਦੇ ਤੁਸੀਂ? Where do you see yourself in next 5 years? I see myself ruling over Bollywood. Wow. And even I'll try to even rule over Bollywood. Wow. Perfect. Utthe milde hain fir agle interview se na? Bilkul zarur. Te what like tusi aap de aap nu ki kahoge main Bollywood di ki ha? Kehdi actress naal tusi kahoge ki yaar main ohna warga? ਕੋਈ ਕਿਸੇ ਵਰਗਾ ਨਹੀਂ ਹੁੰਦਾ, ਸਾਰੇ ਆਪਣੇ ਆਪ 'ਚ ਹੀ ਯੂਨੀਕ ਹੁੰਦੇ ਆ। ਓਕੇ, ਕੋਈ ਤਾਂ ਕਰਕੇ ਮੈਂ ਕਿਸੇ ਨਾਲ ਆਪਣੇ ਆਪ ਨੂੰ ਮੈਂ ਰਿਲੇਟ ਨਹੀਂ ਕਰ ਪਾਉਂਦੀ, ਬਟ ਪਤਾ ਨਹੀਂ ਮੈਂ ਕਦੇ ਧਿਆਨ ਵੀ ਨਹੀਂ ਦਿੱਤਾ, ਮੈਂ ਕਦੇ ਸੋਚਿਆ ਨਹੀਂ ਹੈ ਸਰ। ਓਕੇ, ਮਤਲਬ ਫਿਰ ਹੁਣ ਤੁਸੀਂ ਆਓਗੇ ਨਾ, ਸਾਰੇ ਤੁਹਾਡੇ ਤੇ ਧਿਆਨ ਦੇਣਗੇ। ਓਹੋ, ਆਲਰਾਈਟ। ਸੋ ਨਾਓ ਯੂ ਹੈਵ ਟੂ ਟੈਲ ਮੀ ਦ ਲਾਸਟ ਥਿੰਗਸ ਯੂ ਡਿਡ, ਆਲਰਾਈਟ? ਓਕੇ, ਲਾਸਟ ਟਾਈਮ ਯੂ ਰੈਡ ਦ ਨਿਊਜ਼ ਪੇਪਰ? ਬਸ ਠੀਕ ਹੈ, ਮਿਲ ਗਿਆ ਜਵਾਬ। Last favorite meal you had just now? Okay, last call you ignored? My friends, Vineet. Oh ho, dekho eh nu bura laguga, tusi pehla tareef karti, you were gonna come actually and I ignored it because of you guys, so I just call him as soon as you guys leave. Chalo Praneet bhi bana lugi tonu. Waffles is the way, right? Yeah. Last person you blocked? Praneet. Hi rabba. Praneet, you have a very much space in your life, right? Actually, I don't have anybody. I have a very small circle. And my life involves my producer, my company, my this work, my family, and my friend. That's it. And sir also, Kittu sir also. Like P for parents, P for producer, P for Praneet, right? Oh yeah, I never thought about it. Nice and smart. Okay. So last comment you deleted? You know those comments which come on each one of my photos, paiye samadhan, like those guys, they just don't stop. I've blogged like 5 to 8 pages of them, but still love guru. Matlab patle hone ke liye ya fir pyar dhoondne ke liye? Pyar wale aate hain, exactly pyar wale aate hain. Fir tusi unhon nu jawab deo na kis din mainu nahi chahida. ਆ ਮੈਨੂੰ ਲੋੜ ਨਹੀਂ ਹੋ, ਤੁਸੀਂ ਕੈਂਡੀ, ਮਾਈ ਕ੍ਰਸ਼ ਇਜ਼ ਓਨਲੀ ਕੈਂਡੀ ਐਂਡ ਪ੍ਰਨੀਤ। ਓਕੇ, ਸੋ ਵੀ ਦਿਸ ਇੰਟਰਵਿਊ ਵਾਸ ਆਲ ਅਬਾਊਟ ਪ੍ਰਨੀਤ, ਰਾਈਟ? ਡੈਫੀਨਿਟਲੀ, ਐਂਡ ਇਟ ਵਾਸ ਮੋਰ ਅਬਾਊਟ ਯੂ। ਯਾ, ਸੋ ਮੇਰੀ ਮੰਮੀ ਦੇ ਟਿਕਟੌਕ ਵੇਖਣਾ ਨਾ ਭੁੱਲਿਓ। ਨਹੀਂ, ਸ਼ੀ ਲੁਕਸ ਪ੍ਰੀਟੀਅਰ ਦੈਨ ਮੀ। ਯਾ, ਸ਼ੀ ਇਜ਼ ਵੈਰੀ ਪ੍ਰੀਟੀ। ਇੱਕ ਕਰੀ ਕਿਊਟਨੈਸ ਹੋ ਜਾਏ ਜਾਂਦੇ ਜਾਂਦੇ। ਐਵੇਂ ਕਿਸੇ ਚੰਦਰੀ ਦੀ ਲੱਗ ਜੋ ਨਜ਼ਰ, ਸ਼ੀਸ਼ੇ ਟੈਨ ਕਰ ਵਾਲਾ ਚੰਗਾ ਕਰ ਦੇ। ਐਵੇਂ ਕਿਸੇ ਚੰਦਰੀ ਦੀ ਲੱਗ ਜੋ ਨਜ਼ਰ, ਸ਼ੀਸ਼ੇ ਟੈਨ ਕਰ ਵਾਲਾ ਚੰਗਾ ਕਰ ਦੇ। ਨੈਚੁਰਲ ਇਕੋ ਆ ਗਈ। ਆ ਟੈਨ ਕਿਹੜਾ ਹੈ, ਤਨਿਸ਼ਕ ਵਾਲਾ ਟੈਨ? ਨਹੀਂ, ਆ ਸ਼ੀਸ਼ਾ ਵਾਲਾ ਟੈਨ, ਇਹ ਕਾਲੇ ਵੀ ਕਰਾਉਂਦਾ ਹੈ। ਓਕੇ, ਸੋ ਇਟ ਵਾਸ ਰੀਲੀ ਨਾਈਸ ਟਾਕਿੰਗ ਟੂ ਯੂ। ਥੈਂਕ ਯੂ, ਬਾਏ, ਸੇਮ ਯੂ, ਸੀ ਯੂ ਅਗੇਨ, ਬਾਏ ਬਾਏ, ਟੇਕ ਕੇਅਰ, ਬਾਏ, ਟੇਕ ਕੇਅਰ, ਬਾਏ ਬਾਏ।